ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਖਾਲਸਾ ਸਕੂਲ ਦੇ ਪੇਰੈਂਟਸ, ਗ੍ਰੈਂਡ ਪੇਰੈਂਟਸ, ਬੱਚਿਆਂ ਨੂੰ ਜੀ ਆਇਆ ਕਹਿੰਦੀ ਹਾਂ। ਅਤੇ ਅੱਜ ਤੁਹਾਡੀ ਓਰੀਐਂਟੇਸ਼ਨ ਹੈ, ਇਹਦਾ ਮਤਲਬ ਤੁਹਾਨੂੰ ਥੋੜ੍ਹੀ ਜਿਹੀ ਨਵੀਂ ਇਨਫੋਰਮੇਸ਼ਨ ਦੇਵਾਂਗੇ ਕਿ ਇਸ ਸਾਲ ਸਕੂਲ ਅਸੀਂ ਡਿਫਰੈਂਟ ਤਰੀਕੇ ਨਾਲ ਸ਼ੁਰੂ ਕਰ ਰਹੇ ਹਾਂ। ਅਸੀਂ ਅੱਗੇ ਹਮੇਸ਼ਾ ਤੁਹਾਨੂੰ ਪਰਸਨ ਵਿੱਚ ਆਪ ਮਿਲ ਕੇ ਤੁਹਾਨੂੰ ਜੀ ਆਇਆਂ ਕਹੀਦਾ, ਪਰ ਐਤਕੀ ਪਹਿਲੀ ਵਾਰੀ ਆਪਾਂ ਕੰਪਿਊਟਰ ਦੇ ਥਰੂ ਕਰ ਰਹੇ ਹਾਂ। ਸੋ ਸਭ ਤੋਂ ਪਹਿਲੇ ਆਪ ਜੀ ਨੂੰ ਜੀ ਆਇਆਂ ਨੂੰ ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਟਾਈਮ ਕੱਢ ਕੇ ਆਪਣਾ ਇਹ ਉਪਰਾਲਾ ਕਰ ਰਹੇ ਹੋ ਕਿ ਆਪਣੇ ਬੱਚਿਆਂ ਨੂੰ ਤੁਸੀਂ ਪੰਜਾਬੀ ਨਾਲ, ਗੁਰਮੁਖੀ ਨਾਲ, ਗੁਰਬਾਣੀ ਨਾਲ, ਗੁਰਮਤ ਨਾਲ, ਸਿੱਖੀ ਨਾਲ ਜੋੜ ਕੇ ਰੱਖਣਾ ਹੈ। ਭਾਵੇਂ ਔਖਾ ਟਾਈਮ ਹੈ, ਭਾਵੇਂ ਵੱਖਰਾ ਟਾਈਮ ਹੈ, ਪਰ ਆਪਣਾ ਮਿਸ਼ਨ ਸੇਮ ਹੈ ਕਿ ਅਸੀਂ ਬੱਚਿਆਂ ਨੂੰ ਜ਼ਿੰਦਗੀ ਦੀ ਸੇਧ ਸਿੱਖੀ ਦੇ ਰਾਹੀਂ ਹੀ ਦਿੰਦੇ ਰਹਿਣਾ। ਸੋ ਆਪ ਜੀ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕ ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅਤੇ ਛੋਟੀ ਜਿਹੀ ਮੈਂ ਗੱਲਾਂ ਕਰਨੀਆਂ ਸੀ। ਇੱਕ ਤਾਂ ਤੁਹਾਨੂੰ ਦੱਸਣਾ ਸੀ ਕਿ ਜ਼ੂਮ ਰਾਹੀਂ ਟੀਚਿੰਗ ਹੋਏਗੀ, ਭਾਵੇਂ ਆਪਣਾ ਕਰੀਕੁਲਮ ਆਲਮੋਸਟ ਸੇਮ ਹੈ ਅਤੇ ਪਰ ਟੀਚਿੰਗ ਡਿਫਰੈਂਟ ਤਰੀਕੇ ਨਾਲ ਹੋਏਗੀ। ਤੁਹਾਡੇ ਬੱਚੇ ਫਿਰ ਵੀ ਟੀਚਰ ਨੂੰ ਮਿਲਣਗੇ, ਭਾਵੇਂ ਕੰਪਿਊਟਰ ਰਾਹੀਂ ਮਿਲਣਗੇ। ਤੁਸੀਂ ਜਾਣਦੇ ਹੋ ਕਿ ਹਫ਼ਤੇ ਵਿੱਚ 5 ਦਿਨ ਤੁਹਾਡੇ ਬੱਚੇ ਜ਼ੂਮ ਨਾਲ ਪੜ੍ਹ ਹੀ ਰਹੇ ਨੇ ਅਤੇ ਉਹਦੇ ਸਾਰੇ ਕਾਨੂੰਨ ਜੋ ਰੂਲ ਉਹਨਾਂ ਨੇ ਬਣਾਏ ਹੋਏ ਨੇ ਸਾਡੇ 'ਤੇ ਵੀ ਲਾਗੂ ਹੋਣਗੇ, ਪੰਜਾਬੀ ਵਾਲੇ ਜ਼ੂਮ ਕਲਾਸਾਂ ਦੇ ਵਿੱਚ ਵੀ ਲਾਗੂ ਹੋਣਗੇ। ਮੈਂ ਫਿਰ ਵੀ ਆਪ ਜੀ ਨੂੰ ਯਾਦ ਕਰਾਉਣਾ ਚਾਹੁੰਦੀ ਹਾਂ ਕਿ ਬੱਚਿਆਂ ਨੂੰ ਇਸ ਤਰ੍ਹਾਂ ਤਿਆਰ ਕਰਨਾ ਸਵੇਰੇ ਜਿਵੇਂ ਕਿ ਅਸੀਂ ਗੁਰਦੁਆਰੇ ਜਾ ਕੇ ਅਤੇ ਖਾਲਸਾ ਸਕੂਲ ਵਿੱਚ ਕਲਾਸਾਂ ਲਾਵਾਂਗੇ। ਇਹਦੇ ਨਾਲ ਉਹਨਾਂ ਦਾ ਮਾਇੰਡ ਸੈੱਟ ਬਣ ਜਾਏਗਾ ਕਿ ਹਾਂ, ਮੈਂ ਕਿਸੇ ਥਾਂ 'ਤੇ ਜਾ ਰਿਹਾ, ਮੈਂ ਜਾ ਰਹੀ ਹਾਂ, ਮੈਂ ਪੜ੍ਹਨਾ ਉੱਥੇ ਜਾ ਕੇ। ਅਤੇ ਮੇਕ ਸ਼ੋਰ ਕਰਨਾ ਕਿ ਉਹ ਆਰਾਮ ਕੀਤਾ ਹੋਵੇ ਚੰਗੀ ਤਰ੍ਹਾਂ ਰਾਤ ਨੂੰ, ਅਤੇ ਤਿਆਰ ਹੋ ਕੇ ਖਾਣਾ ਖਾਣਾ ਖਾ ਕੇ ਲਰਨ ਕਰਨ ਵਾਸਤੇ, ਸਿੱਖਣ ਵਾਸਤੇ ਤਿਆਰ ਹੋਣ। ਜਦੋਂ ਸਕੂਲ ਦਾ ਟਾਈਮ ਹੋਵੇ ਤਾਂ ਤੁਸੀਂ ਉਹਨਾਂ ਨੂੰ, ਬੱਚਿਆਂ ਨੂੰ ਹੈਲਪ ਕਰਨੀ ਹੈ ਕਿ ਉਹ ਲੌਗਇਨ ਕਰ ਲੈਣ, 2-4 ਮਿੰਟ ਪਹਿਲੇ ਹੀ ਲੌਗਇਨ ਕਰ ਲੈਣ ਤਾਂ ਕਿ ਆਪਣੀ ਵੀਡੀਓ ਆਡੀਓ ਵਗੈਰਾ ਟੈਸਟ ਕਰ ਸਕਣ। ਅਤੇ ਉਹਨਾਂ ਨੂੰ ਜਦੋਂ ਕਲਾਸ ਦੇ ਟਾਈਮ 'ਤੇ ਬੈਠੇ ਹੋਏ ਨੇ, ਸਕੂਲ ਦੇ ਟਾਈਮ 'ਤੇ ਬੈਠੇ ਨੇ, ਉਹਨਾਂ ਨੂੰ ਕੋਈ ਗੇਮਿੰਗ ਡਿਵਾਈਸ ਨਹੀਂ ਦੇਣੀ। ਉਹਨਾਂ ਨੂੰ ਤੁਸੀਂ ਨਿਨਟੈਂਡੋ ਸਟਿਚ ਜਾਂ ਸਵਿਚ ਜਾਂ ਆਈਪੈਡ ਜਾਂ ਫੋਨ ਉਹਨਾਂ ਨੂੰ ਨਹੀਂ ਦੇਣਾ, ਕਿਉਂਕਿ ਬੱਚੇ ਡਿਸਟਰੈਕਟ ਹੋ ਜਾਂਦੇ ਨੇ। ਉਹਨਾਂ ਨੂੰ ਇਹ ਵੀ ਦੱਸਣਾ ਕਿ ਕੋਈ ਹੋਰ ਟੈਬ ਨਹੀਂ ਖੋਲ੍ਹਣਾ ਕੰਪਿਊਟਰ ਦੇ ਵਿੱਚ, ਸਿਰਫ ਸਕੂਲ ਦੇ ਵਿੱਚ ਜ਼ੂਮ ਦੀ ਵਿੰਡੋ ਖੁੱਲ੍ਹੀ ਹੋਣੀ ਚਾਹੀਦੀ ਹੈ। ਅਤੇ ਘਰ ਦੇ ਵਿੱਚ ਰੂਟੀਨ ਬਣਾਓ ਕਿ ਤੁਸੀਂ ਹਰ ਹਫ਼ਤੇ, ਹਰ ਰੋਜ਼ 7 ਮਿੰਟ ਵਾਸਤੇ ਪੰਜਾਬੀ ਦਾ ਕੰਮ ਘਰ ਦੇ ਵਿੱਚ ਕਰੋਗੇ ਹੀ ਕਰੋਗੇ। ਇਹਦੇ ਨਾਲ ਉਹਨਾਂ ਦਾ, ਜਿਵੇਂ ਰੈਗੂਲਰ ਸਕੂਲਾਂ ਦਾ ਕੰਮ ਕਰਦੇ ਨੇ, ਇਹਦੇ ਨਾਲ ਉਹਨਾਂ ਦਾ ਰੂਟੀਨ ਬਣ ਜਾਏਗਾ ਤਾਂ ਉਹਨਾਂ ਦੀ ਪੰਜਾਬੀ ਦੀ ਜਿਹੜੀ ਸਿਖਲਾਈ ਹੈ ਹੋਰ ਵਧੀਆ ਹੋ ਜਾਏਗੀ। ਇੱਕ ਲਾਈਨ ਉਹਨਾਂ ਨੂੰ ਗੁਰਬਾਣੀ ਦੀ ਰੋਜ਼ ਘਰ ਦੇ ਵਿੱਚ ਯਾਦ ਕਰਾਓ, ਕੁਝ ਸ਼ਬਦ ਉਹ ਪੜ੍ਹਨ, ਪੰਜਾਬੀ ਦੇ 2-4 ਸ਼ਬਦ ਲਿਖਣ, 2-4 ਵਾਕ ਲਿਖਣ, ਅਤੇ ਇਹ ਸਾਰਾ ਕੰਮ 7 ਮਿੰਟ ਵਿੱਚ ਹੋ ਸਕਦਾ। ਅਤੇ ਟੀਚਰ ਦੇ ਨਾਲ ਤੁਸੀਂ ਕੰਟੈਕਟ ਵਿੱਚ ਰਹਿਣਾ, ਤੁਹਾਡੇ ਵਟਸਐਪ ਗਰੁੱਪ ਬਣ ਜਾਣਗੇ, ਤੁਹਾਨੂੰ ਸਾਰੀ ਇਨਫੋਰਮੇਸ਼ਨ ਵਟਸਐਪ ਤੋਂ ਟੀਚਰ ਕੋਲੋਂ ਵੀ ਆ ਜਾਇਆ ਕਰੇਗੀ। ਪਰ ਜੇ ਕੋਈ ਵੱਡੀ ਇਨਫੋਰਮੇਸ਼ਨ ਹੋਏਗੀ ਤਾਂ, ਜ਼ਰੂਰੀ ਇਨਫੋਰਮੇਸ਼ਨ ਹੋਏਗੀ ਤਾਂ ਸਕੂਲ ਵੱਲੋਂ ਤੁਹਾਨੂੰ ਈਮੇਲ ਆਏਗੀ, ਤੁਹਾਨੂੰ ਵੈਬਸਾਈਟ ਦਾ ਐਡਰੈਸ ਹੋਏਗਾ। ਵੈਬਸਾਈਟ 'ਤੇ ਜਾਓ, ਇੱਕ ਆਪਾਂ ਗੂਗਲ ਸਾਈਟ ਬਣਾਈ ਹੈ, ਤੁਹਾਨੂੰ ਉਹਦਾ ਐਡਰੈਸ ਹੈਗਾ, ਤੁਸੀਂ ਉੱਥੇ ਚੈੱਕ ਇਨ ਕਰੋ। ਗੂਗਲ ਸਾਈਟ 'ਤੇ ਬੱਚਿਆਂ ਵਾਸਤੇ ਦੇਖਣ ਵਾਸਤੇ ਵੀਡੀਓ ਵੀ ਹੋਣਗੀਆਂ ਲੈਸਨ ਦੀਆਂ, ਅਤੇ ਕੁਇਜ਼ਿਜ਼ ਵੀ ਹੋਣਗੀਆਂ ਜਿਹੜੀਆਂ ਉਹਨਾਂ ਨੇ ਕਿ ਸ਼ਨਿਚਰਵਾਰ ਤੋਂ ਪਹਿਲੇ ਪੂਰੀਆਂ ਕਰਨੀਆਂ ਹੋਣਗੀਆਂ। ਸੋ ਆਪਾਂ ਕਾਫੀ ਮਿਹਨਤ ਕਰਕੇ ਇਸ ਸਾਰੀ ਤਿਆਰੀ ਕਰ ਰਹੇ ਹਾਂ, ਖਾਲਸਾ ਸਕੂਲ ਦੇ ਸੇਵਾਦਾਰ, ਅਤੇ ਆਪ ਜੀ ਦੇ ਪੂਰੇ ਸਹਿਯੋਗ ਦੀ ਜ਼ਰੂਰਤ ਹੋਏਗੀ। ਉਹਦੇ ਨਾਲ ਆਪਣੇ ਗੁਰੂ ਘਰ ਦੇ ਵਿੱਚੋਂ ਤੁਹਾਨੂੰ ਅਨਾਊਂਸਮੈਂਟਸ ਵੀ ਹੋ ਜਾਣਗੀਆਂ ਰੇਡੀਓ ਦੇ ਰਾਹੀਂ, ਤੁਸੀਂ ਉਹ ਵੀ ਸੁਣੋ ਜ਼ਰੂਰ। ਅਤੇ ਟੀਚਰ ਦੇ ਨਾਲ ਤੁਸੀਂ ਸੰਪਰਕ ਜ਼ਰੂਰ ਰੱਖਣਾ ਵਟਸਐਪ ਦੇ ਥਰੂ। ਅਤੇ ਹੋਰ ਕੋਈ ਕੰਟੈਕਟ ਇਨਫੋਰਮੇਸ਼ਨ ਹੋਏ ਤਾਂ ਤੁਸੀਂ ਆਪਣੇ ਸਕੂਲ ਦੇ ਸੇਵਾਦਾਰਾਂ ਨੂੰ, ਕਿਸੇ ਨੂੰ ਵੀ ਕਾਲ ਕਰ ਸਕਦੇ ਹੋ। ਅਤੇ ਕਰੀਕੁਲਮ ਦੇ ਬਾਰੇ, ਕਰੀਕੁਲਮ ਸਾਡਾ 30 ਹਫ਼ਤਿਆਂ ਵਿੱਚ ਵੰਡਿਆ ਹੋਇਆ ਹੈ, ਅਤੇ ਹਰ ਹਫ਼ਤੇ ਦੀ ਸਾਡੀ ਪੇਸਿੰਗ ਗਾਈਡ, ਜਿਵੇਂ ਸਿਲੇਬਸ ਬਣਿਆ ਕਿ ਇਸ ਹਫ਼ਤੇ ਅਸੀਂ ਇਹ ਪੰਨੇ ਪੜ੍ਹਨੇ ਨੇ ਪੰਜਾਬੀ ਵਿੱਚ, ਇਹ ਸਾਡਾ ਹੋਮਵਰਕ ਹੋਏਗਾ, ਇਹ ਸਾਡੇ ਗੁਰਮਤ ਹੋਣਗੇ, ਇਹ ਗੁਰਬਾਣੀ ਦੀ ਲਾਈਨ ਸਿੱਖਣੀ ਹੈ। ਸੋ ਉਹ ਸਾਰਾ ਕੁਝ ਪੇਸਿੰਗ ਗਾਈਡ 'ਚ ਲਿਖਿਆ ਹੋਇਆ। ਜੇ ਤੁਹਾਡੇ ਬੱਚੇ ਕਿਸੇ ਹਫ਼ਤੇ ਸਕੂਲ 'ਚ ਨਹੀਂ ਆ ਸਕਦੇ ਤਾਂ ਮੇਕ ਸ਼ੋਰ ਕਰਨਾ ਕਿ ਉਹ ਆਪਣਾ ਘਰ ਦੇ ਵਿੱਚ ਉਹ ਕੰਮ ਕਰ ਲੈਣ, ਤਾਂ ਕਿ ਉਹ ਪਿੱਛੇ ਨਾ ਰਹਿਣ। ਅਤੇ ਬੱਚਿਆਂ ਨੂੰ ਕਲਾਸ ਦੇ ਵਿੱਚ ਵੀਕਲੀ ਸਪੈਲਿੰਗ ਟੈਸਟ ਹੋਣਗੇ, ਕੋਈ ਕੁਇਜ਼ਿਜ਼ ਹੋਣਗੀਆਂ, ਅਤੇ ਲੇਟਰ ਔਨ ਪ੍ਰੋਜੈਕਟ ਪ੍ਰੈਜੈਂਟੇਸ਼ਨਸ ਹੋਣਗੀਆਂ। ਅਤੇ ਸਾਰੀਆਂ ਇਹਨਾਂ ਐਕਟੀਵਿਟੀਜ਼ ਦੇ ਨਾਲ ਬੱਚਿਆਂ ਦੀ ਪੰਜਾਬੀ ਦੇ ਵਿੱਚ, ਸਿੱਖੀ ਦੇ ਵਿੱਚ, ਗੁਰਮਤ ਵਿੱਚ, ਗੁਰਬਾਣੀ ਦੇ ਵਿੱਚ ਪ੍ਰੋਗਰੈਸ ਹੋਏਗੀ, ਅੱਗੇ ਵਧਣਗੇ। ਤੁਹਾਨੂੰ ਵੀ ਮਾਣ ਹੋਏਗਾ, ਸਾਨੂੰ ਵੀ ਮਾਣ ਹੋਏਗਾ, ਅਤੇ ਵੱਡੇ ਹੋ ਕੇ ਇਹੀ ਬੱਚੇ ਸਾਡੇ ਸਿੱਖੀ ਦੇ ਚਾਨਣ ਮੁਨਾਰੇ ਬਣਨਗੇ, ਰੋਲ ਮਾਡਲ ਬਣਨਗੇ, ਸਿੱਖੀ ਨੂੰ ਅੱਗੇ ਲੈ ਕੇ ਜਾਣਗੇ। ਅਤੇ ਇਹੀ ਨਹੀਂ,
ਇਹਨਾਂ ਦੀਆਂ ਆਪਣੀਆਂ ਜ਼ਿੰਦਗੀਆਂ ਵੀ ਸੌਰ ਜਾਣਗੀਆਂ ਅਤੇ ਤੁਹਾਡੀ ਜ਼ਿੰਦਗੀ ਵੀ ਬੜੀ ਸੌਖੀ ਲੰਘੇਗੀ, ਤੁਹਾਨੂੰ ਵੀ ਫਿਕਰ ਘੱਟ ਹੋਣਗੇ ਕਿਉਂਕਿ ਬੱਚੇ ਜਿਹੜੇ ਸਿੱਖੀ ਦੇ ਰਾਹ 'ਤੇ ਚੱਲਣਗੇ ਉਹਨਾਂ ਨੂੰ ਗਲਤ ਪਾਸੇ ਜਾਣ ਦੀ ਜ਼ਰੂਰਤ ਨਹੀਂ ਪਏਗੀ ਅਤੇ ਕੀਰਤਨ ਕਲਾਸਿਸ ਕੰਟੀਨਿਊ ਰਹਿਣਗੀਆਂ ਜਿਸ ਤਰ੍ਹਾਂ ਪਹਿਲੇ ਕਰਦੀਆਂ ਸੀ ਹੁੰਦੀਆਂ ਸੀ, ਅਤੇ ਹੋਰ ਕੋਈ ਇਨਫੋਰਮੇਸ਼ਨ ਹੋਏਗੀ ਤਾਂ ਤੁਹਾਨੂੰ ਇਸ ਤਰ੍ਹਾਂ ਹੀ ਛੋਟੀ ਛੋਟੀ ਵੀਡੀਓ ਭੇਜਦੇ ਰਹਾਂਗੇ। ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ, ਅਤੇ ਕੈਲੰਡਰ ਦੇਖ ਲੈਣਾ ਅਤੇ ਕਲਾਸਾਂ ਸ਼ੁਰੂ ਹੋਣ ਵਾਲੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੈਨ ਹੋ ਜਦੋਂ ਪੁਸ਼ਪਿੰਦਰ ਕੌਰ ਬੋਲ ਰਹੀ ਹਾਂ।